ਉਹ ਐਸੇ ਯਾਰਾਂ ਨਾਲੋਂ ਦੁਸ਼ਮਣ ਚੰਗੇ ਨੇ, ਜਿਹੜੇ ਕਰ ਦੇਣੀ ਪਿੱਠ ਪਿੱਛੇ ਵਾਰ ਜੀ। ਉਹ ਜਿਹੜਾ ਵੀਰਾ ਵੀਰਾ ਕਹਿ ਕੇ ਬੁਲਾਉਂਦਾ ਹੁੰਦਾ ਸੀ, ਜਿਹਨੂੰ ਸਾਰਿਆਂ ਤੋਂ ਵੱਧ ਮੈਂ ਚਾਹੁੰਦਾ ਹੁੰਦਾ ਸੀ। ਉਹ ਐਸੇ ਯਾਰਾਂ ਨਾਲੋਂ ਦੁਸ਼ਮਣ ਚੰਗੇ ਨੇ, ਜਿਹੜੇ ਕਰ ਦੇਣੀ ਪਿੱਠ ਪਿੱਛੇ ਵਾਰ ਜੀ। ਉਹ ਜੇ ਉਹ ਚੜ ਗਿਆ ਜੱਟ ਦੇ ਡਿੱਕੇ, ਪੜ ਕੇ ਬਚਾਉਣ ਦੇਣਾ ਪਾੜ ਜੱਟ ਨੇ। ਸੋ ਅੱਗੇ ਇੱਕ ਗਾਣਾ ਰੈਪ ਗਾਉਣ ਜਾ ਰਿਹਾ ਮੈਂ। ਉਹ ਤੈਨੂੰ ਵੀਰਾ ਵੀਰਾ ਕਹਿ ਕੇ ਬੁਲਾਉਂਦੇ ਸੀ, ਸਾਰਿਆਂ ਤੋਂ ਵੱਧ ਤੈਨੂੰ ਚਾਹੁੰਦੇ ਸੀ, ਪਰ ਤੂੰ ਨੀ ਇਸ ਹੱਕ ਦਾ। ਤੂੰ ਪੁਲਿਸ ਨੂੰ ਜਾਣਕਾਰੀ ਦਿੰਦਾ ਨਹੀਂ, ਉਹ ਥੱਕਦਾ, ਪਰ ਤੂੰ ਨੀ ਉਹ ਇਸ ਹੱਕ ਦਾ। ਹਾਂ ਤੇਰੇ ਕਰਕੇ ਇੰਨੀਆਂ ਲੜਾਈਆਂ ਲੜੀਆਂ ਤੇ ਵੈਰੀਆਂ ਨੂੰ ਟੰਗਿਆ ਤੇ ਰਗੋਲੀਆਂ ਦੇ ਨਾਲ ਰੰਗਿਆ। ਹਾਂ ਹੁਣ ਫੁੱਲ ਗਈ ਜੱਟ ਦੀ ਗੁੱਸੇ ਵਾਲੀ ਨਾੜ, ਹੁਣ ਤੈਨੂੰ ਫੜ ਕੇ ਬਚਾ ਲੂ ਦੇਣਾ ਪਾੜ। ਹਾਂ ਉਹ ਜਿਹੜਾ ਵੀਰਾ ਵੀਰਾ ਕਹਿ ਕੇ ਬੁਲਾਉਂਦਾ ਸੀ, ਜਿਹਨੂੰ ਸਾਰਿਆਂ ਤੋਂ ਵੱਧ ਮੈਂ ਚਾਹੁੰਦਾ ਸੀ। ਉਸੀ ਮੈਂ ਛੋਟਾ ਜਿਹਾ ਵਪਾਰੀ ਘਰ ਦਾ ਕਾਰੋਬਾਰ ਸੀ, ਉਹ ਤੇਰੇ ਪਿੱਛੇ ਛੱਡ ਦਿੱਤਾ ਤਾਂ ਮੈਂ ਤਾਂ ਆਪਦਾ ਪਰਿਵਾਰ ਸੀ। ਉਸੀ ਛੋਟਾ ਜਿਹਾ ਵਪਾਰੀ ਘਰ ਦਾ ਕਾਰੋਬਾਰ ਸੀ, ਤੇਰੇ ਪਿੱਛੇ ਛੱਡ ਦਿੱਤਾ ਮੈਂ ਪਰਿਵਾਰ ਸੀ। ਉਹ ਤੂੰ ਕੀਤੀ ਮੇਰੇ ਨਾਲ ਐਸੀ ਵਫਾ, ਜੀ ਕਰਦਾ ਜ਼ਿੰਦਗੀ ਕਰਦਾ ਮੈਂ ਤੇਰੀ ਤਬਾਹ। ਉਹ ਜਿਹੜਾ ਵੀਰਾ ਵੀਰਾ ਕਹਿ ਕੇ ਬੁਲਾਉਂਦਾ ਹੁੰਦਾ ਸੀ, ਜਿਹਨੂੰ ਸਾਰਿਆਂ ਤੋਂ ਵੱਧ ਮੈਂ ਚਾਹੁੰਦਾ ਹੁੰਦਾ ਸੀ। ਸੋ ਇਹਦੇ ਵਿੱਚ ਤਬਾਹ ਕਰਨ ਵਾਲੀ ਗੱਲ ਇਹ ਕੀਤੀ ਗਈ ਆ, ਜੇ ਕੋਈ ਆਪਣੇ ਫਿਊਚਰ ਸਪੋਇਲ ਕਰ ਦੇਵੇ ਤਾਂ ਆਪਾਂ ਇਹੀ ਸੋਚ